नमस्कार, सत श्री अकाल। मैं एस्ट्रोलॉजर मनीषा कौशिक थोड़ा सारिया का ज्योतिष के सब तो खास से पॉपुलर शो तुहाडे सितारे PTC के उत्ते सही दिन स्वागत करती हूँ। अपने मेंटर, अपने गाइड, अपने फादर एस्ट्रोलॉजर डॉक्टर प्रेम कुमार शर्मा जी की गाइडेंस नाल मैं डिस्कस करूँगी वृंदा पंचांग ते राशिफल। सब तो पहला अज का पंचांग। अज है 20 जून 2024 के दिन है गुरुवार यानी थर्सडे। शुक्ल पक्ष त्रयोदशी तिथि रहेगी सवेर के 7:48 तक। अज गंडमूल जड़े ने और शाम के 6:05 तो शुरू होंगे, पंचक नहीं है अज। गल करिए राहु काल दी, ते दोपहर के 2:06 तो लैके दोपहर के 3:51 तक का समा जरा है वह राहु काल का है। अज का सब तो शुभ समा, कोई जरूरी काम तुम करना है, कोई इंपोर्टेंट डिसीजन तुम लेना है, तो सब तो शुभ समा जरा है और रहेगा शाम के 5:35 तो लैके शाम के 7:20 तक। हुण गल करांगे राशिफल दी। एरीज यानी मेष राशि वालों वास्ते सितारे कहते हैं कि जिहड़े लोग अपना बिजनेस कर रहे हैं अज का दिन तुहाडे वास्ते शानदार रहेगा। जिहड़ी भी चीज़ नूं तुसीं हथ पाओगे वह सोना बन सकती है। अज जिहड़ा है इंट्रस्टिंग लोगों नाल या घूमन के जिहड़े शौकीन ने वो लोगों नाल अज तुहानूं ट्रैवल करन दा मौका मिल सकता है। अचानक वर्क रिलेटिड ट्रैवल भी तुहाडे सामने आ सकता है। प्रॉपर्टी तो जुड़ी हुई कोई ट्रांजैक्शन भी अज एग्जीक्यूट की जा सकती है। कोई चीज़ तुहानूं पसंद सी उहदी भी बुकिंग अज की जा सकती है। ओवरऑल मैरिटल लाइफ में प्यार से विश्वास वधन की उम्मीद की जा सकती है। अज लक्की नंबर थोड़ा रहेगा 7, लक्की कलर रहेगा पीच, तो तुम उपाय की करना। किसी भी जरूरतमंद शख्स को जो एमरजेंसी लाइट के नाल छतरी का दान दिता जाए तो दिन होर भी वधिया बन सकता है। टॉरस यानी वृषभ राशि वाले वास्ते सितारे कहते हैं कि अज जिहड़ा है आपसी रेपुटेशन या आपसी जिहड़ा है वर्क लाइफ में भी कितने ना कितने जी आपसी रैपो बना के रखनी है, थोड़ी जी मेहनत थोनों आप करनी पैनी है। ओवरऑल गल करिए तो ऑफिस में जोड़ा है माहौल थोड़े वास्ते फेवरेबल रहेगा। प्रॉपर्टी लैन वास्ते भी अज का दिन खास नज़र आ रहा है। कोई चीज़ थोड़ा पसंद है तो फिर जल्दी बुक कर लेनी चाहिए, कितने इदा ना हो कि चीज़ हथों निकल जाए। स्टूडेंट्स वास्ते पढ़ाई हूँ बेहतर परफॉर्मेंस की उम्मीद की जा सकती है। थोड़े टीचर्स, थोड़े पेरेंट्स, थोड़े मेंटर्स थोड़े को खुश रहेंगे। अज लक्की नंबर थोड़ा रहेगा 11, लक्की कलर रहेगा डार्क ब्लू, तो तुम उम्मीद उपाय की करना है। किसी जरूरतमंद शख्स को अपनी श्रद्धा अनुसार जो सरों के तेल का दान दिता जाए तो दिन होर भी वधिया बन सकता है। जमिना यानी मिथुन राशि वाले वास्ते सितारे कहते हैं कि बॉस की नज़र में हुण तुहाडा कद जिहड़ा है वधेगा, तुहानूं वधिया जिहड़ी है जिम्मेदारियां दित्तियां जा सकदियां ने। इनफैक्ट इंपोर्टेंट प्रोजेक्ट्स का हिस्सा भी तुहाडे चों कई लोगों नूं बनाया जा सकता है। अकैडमिक लैवल के उत्ते एजुकेशन फ्रंट के उत्ते स्टूडेंट्स की परफॉर्मेंस हुण इंप्रूव होएगी। घर बनाने का जिहड़ा सपना है कई लोगों का पूरा होंदा होया नज़र आ रहा है। घर कोई रेनोवेशन का काम हो या कोई नवा हिस्सा पाना हो, कंस्ट्रक्ट करना हो, उन्हें वास्ते भी दिन अच खास नज़र आ रहे हैं। विआह योग्य लोगों वास्ते चंगे मैच की उम्मीद की जा सकती है। अज लक्की नंबर थोड़ा रहेगा 5, लक्की कलर रहेगा डार्क ग्रीन, तो तुम उपाय की करना है। 1 किलो चावल, 1 किलो दुध ते 200 ग्राम हल्दी किसी भी धर्मस्थल से जाके दे आ। कैंसर यानी कर्क राशि वाले वास्ते सितारे कहते हैं कि जिहड़े लोगों की सेहत ठीक नहीं चल रही थी, हुण सेहत तुहानूं सुधार देखने मिलेगा। कोई महंगी तो इंपोर्टेंट चीज़ के उत्ते अज खर्चा किया जा सकता है। कितने छुट्टी तुम अप्लाई करना चाहते थे, स्पेशली जो लोग घरों दूर रह रहे हैं, फैमिली तो दूर रह रहे हैं, फैमिली वालों को मिलन जाना चाह रहे थे, तो थोड़ी लीव्स हूँ अप्रूव हो सकती ने। प्रॉपर्टी मार्केट में कोई वधिया डील तुहाडे सामने आ सकती है। अज लक्की नंबर तुहाडा रहेगा 2, लक्की कलर रहेगा मजेंटा, तो तुम उपाय की करना है। किसी जरूरतमंद शख्स को स्पेशली पिंक कलर के कपड़े का दान देना तुहाडे वास्ते रहेगा सब तो शुभ। लियो यानी सिंह राशि वाले वास्ते सितारे कहते हैं कि खर्चे के मामले थोड़ी जी सख्ती रखने की जरूरत है। अपने आप में थोड़ा जा आप ही खिंच के रखना, मुट्ठी नू बंद करके चलना है। अनलेस कोई खर्चा बहुत ज़्यादा जरूरी होवे, अज कोई भी किसी भी प्रकार का खर्चा जो अवॉइड कर दिता जाए तो बेहतर होएगा। किसी फैमिली मैंबर का बिहेवियर अचानक थोड़ा चेंज होंदा होया दिख रहा, पर पॉजिटिव साइड के उत्ते घर की खुशियां जी कितने ना कितने कॉम्प्रोमाइज लग रही सगिया, हूँ थोड़ा खुशहाल माहौल मिलेगा। 11 दोस्तों नाल टाइम स्पेंड करके थोड़ा बहुत वधिया महसूस होएगा। अज अपनी फीलिंग्स जो किसी पसंद करते हो तो जरूर शेयर कर सकते हो, उतरों भी थोड़ा पॉजिटिव रिस्पोंस मिलने की उम्मीद है। अज लक्की नंबर थोड़ा रहेगा 18, लक्की कलर रहेगा रेड, तो तुम उपाय की करना है। किसी भी धर्मस्थल से पेठे पेठा या फिर पेठे की मिठाई वंडना थोड़े वास्ते रहेगा सब तो शुभ। वर्गो यानी कन्या राशि वाले वास्ते सितारे कहते हैं कि नियमित रूप नाल एक्सरसाइज करना जरूरी है।
अपनी हेल्थ ਨੂੰ ਲੈ ਕੇ ਹੁਣ ਇੱਕ ਡਿਸਪਲਿਨਡ ਅਪਰੋਚ ਜਿਹੜੀ ਹੈ ਉਹ ਜ਼ਰੂਰੀ ਹੋਏਗੀ ਜੇ ਅੱਗੇ ਵੀ ਸਿਹਤ ਵਧੀਆ ਰੱਖਣੀ ਚਾਹੁੰਦੇ ਆ ਤਾਂ। ਪ੍ਰੋਫੈਸ਼ਨਲ ਫਰੰਟ ਦੇ ਉੱਤੇ ਤੁਹਾਡਾ ਪਰਫਾਰਮੈਂਸ ਸ਼ਾਨਦਾਰ ਰਹੇਗਾ, ਬੌਸਸ ਤੁਹਾਡੇ ਕੋਲੋਂ ਖੁਸ਼ ਰਹਿਣਗੇ, ਫੈਮਿਲੀ ਵਿੱਚ ਕਿਸੇ ਨਵੇਂ ਫੈਮਿਲੀ ਮੈਂਬਰ ਦੀ ਐਂਟਰੀ ਵੀ ਅੱਜ ਹੋ ਸਕਦੀ ਹੈ। ਜੇ ਪ੍ਰਾਪਰਟੀ ਕੋਈ ਖਰੀਦਣਾ ਚਾਹ ਰਹੇ ਹੋ ਤਾਂ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਚਾਹੀਦਾ ਅਤੇ ਆਪਣੀ ਨੈਗੋਸੀਏਸ਼ਨ ਸਕਿੱਲਸ ਨੂੰ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6, ਲੱਕੀ ਕਲਰ ਰਹੇਗਾ ਬਰਾਊਨ, ਅਤੇ ਤੁਸੀਂ ਉਪਾਅ ਕੀ ਕਰਨਾ ਹੈ, ਕਿਸੇ ਵੀ ਬਲਾਈਂਡ ਸਕੂਲ 'ਚ ਆਪਣੀ ਸ਼ਰਧਾ ਅਨੁਸਾਰ ਜੇ ਡੋਨੇਸ਼ਨ ਦੇ ਦਿੱਤੀ ਜਾਵੇ ਜਾਂ ਪੈਸੇ ਨਾਲ ਮਦਦ ਕਰ ਦਿੱਤੀ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਮਦਨੀ ਦੀ ਹੁਣ ਜਿਹੜਾ ਹੈ ਉਹ ਪ੍ਰਵਾਹ ਹੁਣ ਆਮਦਨੀ ਦਾ ਵੱਧ ਸਕਦਾ ਹੈ, ਇਨਕਮ ਦੇ ਕਈ ਸੋਰਸਿਸ ਤੁਹਾਡੇ ਵਾਸਤੇ ਖੁੱਲ੍ਹਣਗੇ। ਕਰੀਅਰ ਪ੍ਰੋਫਾਈਲ ਨੂੰ ਮਜ਼ਬੂਤ ਕਰਨ ਵਾਸਤੇ ਕੋਈ ਨਾ ਕੋਈ ਆਪਣੇ ਸਕਿੱਲ ਇਨਹਾਂਸਮੈਂਟ ਕੋਰਸ ਵਾਸਤੇ ਵੀ ਰਜਿਸਟਰ ਕਰਨਾ ਚਾਹੀਦਾ। ਵਿਰਾਸਤ 'ਚ ਜਾਂ ਇਹ ਕਹੀਏ ਕਿ ਇਨਹੈਰੀਟੈਂਸ 'ਚ ਪ੍ਰੋਪਰਟੀ ਮਿਲਣ ਦੇ ਯੋਗ ਕਈਆਂ ਵਾਸਤੇ ਬਣਦੇ ਹੋਏ ਨਜ਼ਰ ਆ ਰਹੇ ਨੇ। ਪੜ੍ਹਾਈ ਵਿੱਚ ਵੀ ਸਟੂਡੈਂਟਸ ਦਾ ਪਰਫੋਰਮੈਂਸ ਇੰਪਰੂਵ ਹੋਏਗਾ, ਚੰਗੇ ਮਾਰਕਸ ਦੀ ਉਮੀਦ ਤੁਸੀਂ ਰੱਖ ਸਕਦੇ ਹੋ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 22, ਲੱਕੀ ਕਲਰ ਰਹੇਗਾ ਲਾਈਟ ਯੈਲੋ, ਤਾਂ ਤੁਸੀਂ ਉਪਾਅ ਕੀ ਕਰਨਾ, ਕਾਲੇ ਕੁੱਤੇ ਨੂੰ ਦੁੱਧ ਅਤੇ ਬ੍ਰੈਡ ਪਾਉਣਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਸਕੋਰਪੀਓ ਯਾਨੀ ਵ੍ਰਿਸ਼ਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਫਿੱਟ ਅਤੇ ਹੈਲਦੀ ਰਹਿਣ ਵਾਸਤੇ ਜਿਹੜੀ ਵੀ ਕੋਈ ਨਵੀਂ ਚੀਜ਼ ਤੁਸੀਂ ਸ਼ੁਰੂ ਕੀਤੀ ਹੈ ਹੁਣ ਉਹਦੇ ਵਧੀਆ ਰਿਜ਼ਲਟ ਤੁਹਾਨੂੰ ਮਿਲ ਸਕਦੇ ਨੇ। ਸੈਲਰੀ ਜਾਂ ਇੰਕਰੀਮੈਂਟ ਦੀ ਸੰਭਾਵਨਾ ਵੀ ਬਣਦੀ ਹੋਈ ਨਜ਼ਰ ਆ ਰਹੀ ਹੈ, ਜੇ ਤੁਹਾਡਾ ਡਿਊ ਚੱਲ ਰਿਹਾ ਅਤੇ ਉਹ ਤੋਂ ਜੁੜੀ ਹੋਈ ਗੱਲਬਾਤ ਅੱਜ ਤੁਹਾਨੂੰ ਸੁਣਨ ਨੂੰ ਮਿਲ ਸਕਦੀ ਹੈ। ਨਵੀਂ ਲੋਕੇਸ਼ਨ 'ਤੇ ਸ਼ਿਫਟ ਹੋਣਾ ਜਿਹੜਾ ਜਿਨ੍ਹਾਂ ਦਾ ਚੱਲ ਰਿਹਾ ਸੀਗਾ, ਪਲੈਨਿੰਗ ਚੱਲ ਰਹੀ ਸੀਗੀ, ਹੁਣ ਉਹ ਪਲੈਨਿੰਗ ਐਗਜੀਕਿਊਟ ਹੋ ਸਕਦੀ ਹੈ ਤੁਹਾਡੇ ਬਜਟ ਦੇ ਅਕੋਰਡਿੰਗਲੀ, ਤੁਹਾਡੀ ਪ੍ਰੈਫਰੈਂਸ ਦੇ ਅਕੋਰਡਿੰਗਲੀ ਵਧੀਆ ਓਪਰਚੁਨਿਟੀ ਵੀ ਤੁਹਾਨੂੰ ਮਿਲ ਸਕਦੀ ਹੈ। ਪਾਰਟਨਰ ਅੱਜ ਤੁਹਾਨੂੰ ਤੁਹਾਡੇ ਵਾਸਤੇ ਕੋਈ ਸਰਪ੍ਰਾਈਜ਼ ਪਲਾਨ ਕਰ ਸਕਦੇ ਨੇ, ਜ਼ਰੂਰ ਪਾਰਟੀਸਪੇਟ ਕਰਨਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11, ਲੱਕੀ ਕਲਰ ਰਹੇਗਾ ਵਾਈਟ, ਅਤੇ ਤੁਸੀਂ ਉਪਾਅ ਕੀ ਕਰਨਾ, 2 ਪੀਲੀ ਕੌੜੀਆਂ ਲੈਣੀਆਂ ਨੇ ਕਿਸੇ ਵੀ ਪਵਿੱਤਰ ਜਲ ਨਾਲ ਧੋ ਕੇ, ਉਹਨੂੰ ਪੀਲੇ ਕੱਪੜੇ 'ਚ ਬੰਨ ਕੇ ਸਾਰਾ ਦਿਨ ਆਪਣੇ ਕੋਲ ਜ਼ਰੂਰ ਰੱਖਣਾ, ਪਰਸ 'ਚ ਵੀ ਰੱਖ ਸਕਦੇ ਹੋ, ਪੋਕਿਟ 'ਚ ਵੀ ਰੱਖ ਸਕਦੇ ਹੋ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਨੇ ਜਿਨ੍ਹਾਂ ਨੇ ਹੁਣੇ ਹੁਣੇ ਕੋਈ ਨਵਾਂ ਕੰਮ ਸ਼ੁਰੂ ਕੀਤਾ ਹੈ ਅਤੇ ਹੁਣ ਤੁਹਾਨੂੰ ਗਰੋਥ ਮਿਲਣੀ ਸ਼ੁਰੂ ਹੋ ਜਾਏਗੀ। ਇਨਫੈਕਟ ਵਰਡ ਆਫ ਮਾਊਥ ਵੱਲੋਂ ਤੁਹਾਡੇ ਕੰਮ 'ਚ ਹੁਣ ਤੁਹਾਨੂੰ ਜਿਹੜਾ ਹੈ ਸਿਗਨੀਫਿਕੈਂਟ ਅਚੀਵਮੈਂਟ ਵੀ ਮਿਲ ਸਕਦੀ ਹੈ। ਅੱਜ ਕਿਤੇ ਨਾ ਕਿਤੇ ਵਰਕ ਪਲੇਸ ਦੇ ਉੱਤੇ ਸਥਿਤੀਆਂ ਤੁਹਾਡੇ ਵਾਸਤੇ ਫੇਵਰੇਬਲ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬੌਸ ਕੋਲੋਂ ਕੋਈ ਅਪਰੂਵਲ ਤੁਹਾਨੂੰ ਚਾਹੀਦਾ ਸੀਗਾ ਅਤੇ ਅਪਰੂਵਲ ਮਿਲ ਸਕਦਾ ਹੈ। ਪ੍ਰੋਪਰਟੀ ਦਾ ਮਾਮਲਾ ਕਿਤੇ ਨਾ ਕਿਤੇ ਡਿਸਪਿਊਟ 'ਚ ਫਸਦਾ ਹੋਇਆ ਨਜ਼ਰ ਆ ਰਿਹਾ, ਇਸ ਕਰਕੇ ਕੋਈ ਆਲਰੇਡੀ ਡਿਸਪਿਊਟਡ ਚੀਜ਼ ਚੱਲ ਰਹੀ ਹੈ ਅਤੇ ਉੱਥੇ ਅੱਜ ਹੱਥ ਪਹੁੰਚ ਕੇ ਤੁਹਾਨੂੰ ਉਸ ਪਰਹੇਜ਼ ਕਰਨਾ ਚਾਹੀਦਾ। ਅਕੈਡਮਿਕ ਫਰੰਟ ਦੇ ਉੱਤੇ ਸਟੂਡੈਂਟਸ ਨੂੰ ਗਾਈਡੈਂਸ ਦੀ ਜ਼ਰੂਰਤ ਪੈ ਸਕਦੀ ਹੈ, ਇਸ ਕਰਕੇ ਕਿਸੇ ਵੀ ਪ੍ਰਕਾਰ ਦੀ ਹੈਜੀਟੇਸ਼ਨ ਤੁਹਾਡਾ ਆਪਣਾ ਨੁਕਸਾਨ ਕਰ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਪਿੰਕ, ਅਤੇ ਤੁਸੀਂ ਉਪਾਅ ਕੀ ਕਰਨਾ, ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਪਣੇ ਐਫਰਟਸ ਨਾਲ ਹੁਣ ਤੁਸੀਂ ਫਿੱਟ ਅਤੇ ਐਨਰਜੈਟਿਕ ਰਹੋਗੇ, ਆਊਟਿੰਗ 'ਤੇ ਜਾਣਾ ਤੁਹਾਡੇ ਵਾਸਤੇ ਕਾਫੀ ਮੈਮਰੇਬਲ ਸਾਬਿਤ ਹੋਏਗਾ। ਅਕੈਡਮਿਕ ਫਰੰਟ ਦੇ ਉੱਤੇ ਹੁਣ ਤੁਹਾਡੇ ਵਾਸਤੇ ਸਥਿਤੀਆਂ ਬੈਟਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਤੁਸੀਂ ਆਪਣੇ ਕਲੀਗਸ ਨਾਲੋਂ ਜਾਂ ਆਪਣੇ ਜਿਹੜੇ ਪੀਅਰਸ ਨੇ ਉਹਨਾਂ ਨਾਲੋਂ ਬਿਹਤਰ ਪਰਫੋਰਮ ਕਰ ਪਾਓਗੇ, ਕੌਨਫੀਡੈਂਸ ਵੀ ਇਜਾਫਾ ਦੇਖਣ ਨੂੰ ਮਿਲੇਗਾ। ਸਪਾਊਸ ਜਿਹੜੇ ਹੈ ਉਹ ਤੁਹਾਡੇ ਵਾਸਤੇ ਅੱਜ ਕੇਅਰਿੰਗ ਅਤੇ ਸਪੋਰਟਿਵ ਰਹਿਣਗੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2, ਲੱਕੀ ਕਲਰ ਰਹੇਗਾ ਪੀਚ, ਅਤੇ ਤੁਸੀਂ ਉਪਾਅ ਕੀ ਕਰਨਾ, 10 ਸਾਲ 'ਚ ਤੋਂ ਛੋਟੀ ਕੰਜਕ ਨੂੰ ਚੋਕਲੇਟਸ ਦੇ ਕੇ ਜਾਂ ਕੁਛ ਮਿੱਠਾ ਖਵਾ ਕੇ ਪੈਰ ਛੂ ਕੇ ਆਸ਼ੀਰਵਾਦ ਦਿੱਤਾ ਜਾਵੇ ਅਤੇ ਦਿਨ ਹੋਰ ਵੀ ਵਧੀਆ ਬਣ ਸਕਦਾ ਹੈ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਫੈਮਿਲੀ ਬੌਂਡ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰਤ ਹੈਗੀ ਹੈ ਅਤੇ ਤੁਹਾਨੂੰ ਥੋੜ੍ਹਾ ਜਿਹਾ ਆ ਟਾਈਮ ਆਪ ਸਪੈਂਡ ਕਰਨ ਦੀ। ਵਰਕ ਪਲੇਸ ਦੇ ਉੱਤੇ ਕੋਈ ਪ੍ਰੋਬਲਮ ਆ ਰਹੀ ਸੀਗੀ, ਹੁਣ ਤੁਸੀਂ ਉਹਨੂੰ ਸੁਲਝਾ ਸਕ ਪਾਓਗੇ। ਸਟੂਡੈਂਟਸ ਦੀ ਹਾਰਡਵਰਕ ਦਾ, ਸਟੂਡੈਂਟਸ ਦੀ ਮਿਹਨਤ ਦਾ ਵੀ ਵਧੀਆ ਰਿਜ਼ਲਟ ਅੱਜ ਮਿਲ ਸਕਦਾ ਹੈ। ਆਪਣੇ ਮੈਰਿਟਲ ਲਾਈਫ ਵਿੱਚ ਅਲਟੀਮੇਟਲੀ ਤੁਹਾਨੂੰ ਪਿਆਰ ਅਤੇ ਮਿਠਾਸ ਵਧਦੀ ਹੋਈ ਨਜ਼ਰ ਆਏਗੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 3, ਲੱਕੀ ਕਲਰ ਰਹੇਗਾ ਪਰਪਲ, ਅਤੇ ਤੁਸੀਂ ਉਪਾਅ ਕੀ ਕਰਨਾ, ਇੱਕ ਛੋਟੀ ਜਿਹੀ ਕ੍ਰਿਸਟਲ ਬਾਲ ਸਾਰਾ ਦਿਨ ਆਪਣੇ ਕੋਲ ਜ਼ਰੂਰ ਰੱਖਣੀ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ। ਸਿਹਤ ਦੇ ਮਾਮਲੇ 'ਚ ਦਿਨ ਜਿਹੜਾ ਹੈ ਲੱਕੀ ਰਹੇਗਾ, ਕੋਈ ਸਿਹਤ ਤੋਂ ਜੁੜੀ ਹੋਈ ਪਰੇਸ਼ਾਨੀ ਤੁਹਾਨੂੰ ਪਰੇਸ਼ਾਨ ਨਹੀਂ ਕਰੇਗੀ। ਪਾਸਟ 'ਚ ਕੋਈ ਇਨਵੈਸਟਮੈਂਟ ਕੀਤੀਆਂ ਸੀ, ਹੁਣ ਉੱਥੋਂ ਵਧੀਆ ਮੁਨਾਫੇ ਦੀ ਉਮੀਦ ਕੀਤੀ ਜਾ ਸਕਦੀ ਹੈ। ਵਰਕ ਪਲੇਸ ਦੇ ਉੱਤੇ ਜਾਂ ਪ੍ਰੋਫੈਸ਼ਨਲ ਫਰੰਟ ਦੇ ਉੱਤੇ ਕਿਸੇ ਵੱਡੇ ਪ੍ਰੋਜੈਕਟ ਦਾ ਹਿੱਸਾ ਵੀ ਤੁਹਾਨੂੰ ਬਣਾਇਆ ਜਾ ਸਕਦਾ ਹੈ। ਅਕੈਡਮਿਕ ਫਰੰਟ ਦੇ ਉੱਤੇ ਥੋੜ੍ਹੀ ਜਿਹੀ ਗਾਈਡੈਂਸ ਮਿਲਣ ਨਾਲ ਹੀ ਤੁਹਾਡੇ ਸਕੋਰਸ, ਤੁਹਾਡੇ ਮਾਰਕਸ ਹੁਣ ਇੰਪਰੂਵ ਹੋ ਜਾਣਗੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 8, ਲੱਕੀ ਕਲਰ ਰਹੇਗਾ ਬੇਜ, ਅਤੇ ਤੁਸੀਂ ਉਪਾਅ ਕੀ ਕਰਨਾ, 2 ਪੀਲੀ ਕੌੜੀਆਂ ਲੈਣੀਆਂ ਨੇ ਕਿਸੇ ਵੀ ਪਵਿੱਤਰ ਜਲ ਨਾਲ ਧੋ ਕੇ ਮੱਥੇ ਨਾਲ ਲਾ ਕੇ ਆਪਣੇ ਘਰ ਦੇ ਲੋਕਰ 'ਚ ਜਾਂ ਫਿਰ ਆਪਣੇ ਆਫਿਸ ਦੇ ਆਪਣੇ ਕੈਸ਼ ਡਰਾਅਰ 'ਚ ਤੁਸੀਂ ਰੱਖ ਲੈਣ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।